मेरे लाल नू दे मां लोरियां, मेरे पुत नू दे मां लोरियां, ते लोरी च पावां खंड वे, मेरे पुत नू बख्शी रहमतां, दुख मैनू देवी वंड वे। मां दे बोल, मां गरीब दी होवे अमीर दी, मां दुश्मन दी होवे मां मित्र दी, मां चंगे दी होवे मां माड़े दी, मावां दे बोल पुत्तां लई इहो जिही हुंदे ने, मावां दीआं इच्छावां पुत्तां लई इहो ही हुंदीआं ने। गल माँ दी है, गल पुत दी है, कहानी माँ दी है, कहानी पुत दी है। निकम्मे पुत्तां दे विच्चों मैं भी हो सकदा, तुसी भी हो सकदे हो, चंगे पुत्तां दे विच्चों मैं भी हो सकदा, तुसी भी हो सकदे हो, चंगा माड़ा कोई भी हो सकदा है। कहानियां चंगियां माड़ियां, हसाउण वालियां, समझाउण वालियां, खुशी देण वालियां, मुहब्बत देण वालियां साडे आसे पासे वापरदियां ने। एक कहानी है मनजीत दी, दसंबर 2021, ठंड का महीना, मनजीत अपने बैडरूम दे विच अपनी माँ की गोदी दे विच कोविड का भन्निया हुंगरा मार रहा है, कमजोरी हुई हुई है, उठा नहीं जा रहा, पिछले 6 दिन तो कोविड का भन्निया होया है। इस वक्त रात के 11 बजे हुए ने, बर्फ पै रही है सरी दे विच। मनजीत की पत्नी काम पर गई हुई है, रात के काम पर जॉब पर गई हुई है, बच्चे उसके आपो अपने घर के सुते पे ने। मनजीत का पिता 2 साल पहला उन्होंने इस जहान तो छड़ के चले गया सी, कूच कर गया सी। मनजीत की माँ आ लोरी दे रही है उन्होंने, गोदी के सिर रखे ना, सिर बुखार चढ़िया हुआ है, कोविड का भन्निया, कमजोरी हुई है, उठा नहीं जा रहा, तो माँ गा रही है उन्होंने प्यार। मनजीत की अखों चो परल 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 हंझू वग रहे हैं, माँ गा रही है, मेरे लाल नू दे मां लोरियां। मनजीत बीमारी का भन्निया, कोविड का भन्निया नहीं रो रहा, ना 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 ना, मनजीत इस करके नहीं रो रहा कि बच्चे कोल नहीं है, मनजीत इस करके नहीं रो रहा कि उसकी पत्नी इस वक्त उसके कोल नहीं है, जब उसका पिता उसनू छड़ के चलिया गया। मनजीत अपनियां करनिया करके रो रहा है, मनजीत पुराने वक्त नू याद करता है कि 6वीं क्लास सी जदों उसनों बहुत ज़्यादा बुखार चढ़िया, 103.4 दे नेड़े तेड़े, गर्मिया का महीना, जेठ हाड़ का महीना, पंजाब दे विच पिंड दे विच अपने घर दे विच उसकी माँ उसनों मंजे दे उत्ते नाल जफ्फी पाई पई है, दोपहर दे वेले जफ्फी पाई माँ, पसीनों पसीने होया मनजीत, 103.4 बुखार, ते माँ कह रही है हे रब्बा इहदा ताप मैनू चढ़ जाए, पुत सारा सेक मैनू दे दे, तू ठीक हो जा मेरा पुत, कुछ नहीं शाम तक ठीक हो जाना, आथण तक ठीक हो जाना तू, और सारा तेरा ताप तेरा सारा तेरा सेक मैं लै लैना अपने सिर दे उत्ते। फिर अख चो परल परल हंझू होंदा है, माँ दे हंझू पूछदे ना पुत राजी हो जाएगा मेरा पुत, ना ना ओए कोवड़ कूवड़ जदों कुछ नहीं ठीक हो जाएगा। मनजीत रोन लग जाता है, माँ कहती रोना क्यों है, एडा व्डा 35-40 सालों का हो गया हूँ भी तू रोना, कैम हो मेरा पुत, कुछ नहीं आप माँ पुत रल के भजा देंगे। भुब्बी रोन ला जाता है, भुब्बी रोन ला जाता है मनजीत, कहता माता तेरा कड्डा बड़ा दिल है, तेरा कड्डा बड़ा चेहरा है, हले साल पहला मैं तेरे ना की कुछ करके हटिया। साल पहला की कहानी याद आती है, वो पिता नूं गुजरे नूं 1 साल होया सी जदों मनजीत की माँ डिप्रैशन के बिच रहन लग गई, जदों मनजीत की माँ इहोजिहियां गल्लां करन लग गई कि जिवें उन्हें जहान तो हुणे उठ जाणा होवे, ना खाणा ना पीणा, सौणा घट, लोक सैर करन ना जाणा, गुरद्वारे जाणा छड्डता। विदेशां दे विच ही हुंदा है, सरी वर्गे शहरां दे विच तुहानूं बजुर्ग लोक पार्कां दे विच गुरद्वारे आसे पासे सैर करदे मिल जांदे ने, इक दूजे नाल गल्लां करदे मिल जांदे ने, उहनां ने अपना वक्त किवें टपाउणा है, वक्त किवें गुजारना है। माँ सोहना वक्त गुजारती सी, पर पिता की मौत तो बाद अचानक हथ खड़े करती, तो इस वक्त माँ नूं सब तो वध लोड़ सी मनजीत की, मनजीत के हौसले की, बट ना
ਮਨਜੀਤ ਆਪਣੇ ਕੰਮ ਕਾਰ ਵਿੱਚ ਹੀ, ਬੱਚੇ ਆਪਣੀਆਂ ਪੜ੍ਹਾਈਆਂ 'ਚ, ਆਪਣੀਆਂ ਵੀਡੀਓ ਗੇਮਾਂ 'ਚ ਵਿੱਚ ਹੀ। ਉਸਦੀ ਪਤਨੀ ਖਿਆਲ ਵੀ ਰੱਖਦੀ ਉਹਦਾ, ਪਰ ਉਹ ਆਪਣੀ ਜੌਬ ਦੇ ਵਿੱਚ ਬਿਜੀ, ਰਾਤ ਨੂੰ ਜੌਬ ਦੇ ਉੱਤੇ ਜਾਂਦੀ, ਦਿਨੇ ਸੌਂਦੀ ਜਾਂ ਘਰ ਦੇ ਕੰਮ ਕਾਰ, 100 ਕੰਮ ਕਾਰ ਹੁੰਦੇ ਨੇ। ਕੋਈ ਨੈਗੇਟਿਵ ਔਰਤ ਨਹੀਂ ਸੀ, ਪਰ ਮਨਜੀਤ ਅਵੇਸਲਾ ਹੋ ਗਿਆ। ਮਨਜੀਤ ਕੋਲ ਟਾਈਮ ਹੁੰਦਾ ਸੀ, ਦਿਨੇ ਜੌਬ ਕਰਦਾ ਸੀ, ਰਾਤ ਨੂੰ ਮਾਤਾ ਨੂੰ ਟਾਈਮ ਦੇ ਸਕਦਾ ਸੀ, ਪਰ ਨਾ। ਉਹਨੇ ਮਾਂ ਦੇ ਉੱਤੇ ਖਿਝਣਾ, ਕੀ ਹੈ ਮਾਤਾ ਤੂੰ ਨਾ ਟਾਈਮ ਸਿਰ ਖਾਂਦੀ ਹੈ, ਨਾ ਟਾਈਮ ਸਿਰ ਪੀਨੀ ਹੈ, ਨਾ ਸੌਂਦੀ ਹੈ, ਤੈਨੂੰ ਬਿਮਾਰੀ ਕੀ ਹੈ? ਡਾਕਟਰ ਦੇ 50 ਵਾਰ ਲੈ ਗਿਆ, ਡਾਕਟਰ ਕਹਿੰਦਾ ਇਹਨੂੰ ਕੋਈ ਬਿਮਾਰੀ ਨਹੀਂ ਹੈ, ਡਿਪਰੈਸ਼ਨ ਕੋਈ ਬਿਮਾਰੀ ਨਹੀਂ ਹੁੰਦੀ, ਇਹ ਤੂੰ ਧੱਕੇ ਨਾਲ ਬਿਮਾਰੀ 'ਚ ਮੇੜੀ ਹੋਈ ਹੈ ਮਾਤਾ। ਮਨਜੀਤ ਇੰਨਾ ਉੱਚੀ ਬੋਲਦਾ, ਮਾਂ ਨੇ ਕਹਿਣਾ ਹਾਂ ਪੁੱਤਾਂ ਕੋਈ ਨਾ ਮੈਂ ਠੀਕ ਹੋ ਜਾਊਂਗੀ, ਕੋਈ ਬਿਮਾਰੀ ਨਹੀਂ, ਮੈਨੂੰ ਪਤਾ ਇਹ ਕੋਈ ਬਿਮਾਰੀ ਨਹੀਂ। ਫਿਰ ਜਾਣਾ, ਤੂੰ ਹਜੇ ਤੱਕ ਮਾਤਾ ਸੁੱਤੀ ਨਹੀਂ, ਆਹ ਤੂੰ ਉੱਚੀ ਰੇਡੀਓ ਲਾ ਲਿਆ, ਤੂੰ ਉੱਚੀ ਉੱਚੀ ਪਾਠ ਸੁਣੀ ਜਾਂਦੀ ਹੈ, ਆਹ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈ। ਮੈਂ ਕਹਿੰਦਾ ਨਾ ਪੁੱਤ ਗਲਤੀ ਹੋ ਗਈ ਪੁੱਤ, ਕੋਈ ਨਾ ਕੋਈ ਨਾ, ਮੈਂ ਚੁੱਪ ਕਰ ਜਾਂਦੀ ਹਾਂ, ਚੁੱਪ ਕਰ ਜਾਂਦੀ ਹਾਂ, ਚੁੱਪ ਕਰ ਜਾਣਾ। ਮਾਤਾ ਹੋਰ ਬਿਮਾਰ ਰਹਿਣ ਲੱਗ ਗਈ। ਇਹ ਤਾਂ ਭਲਾ ਹੋਵੇ ਮਨਜੀਤ ਦੇ ਬੱਚਿਆਂ ਦਾ, ਉਹ ਉਹਨਾਂ ਨੇ ਆਪਣੀ ਦਾਦੀ ਨਾਲ ਖੇਡਣਾ ਸ਼ੁਰੂ ਕਰਤਾ, ਅਤੇ ਮਾਂ ਨੇ ਵੀ ਹੌਸਲਾ ਫੜਨਾ ਸ਼ੁਰੂ ਕਰ ਲਿਆ। ਮਾਂ ਨੇ ਗੁਰਬਾਣੀ ਤੋਂ ਜਾਂ ਕਿਸੇ ਤੋਂ ਚੰਗੇ ਸਿਆਣੇ ਮਦਦ ਤੋਂ ਸਿੱਖ ਲਿਆ ਕਿ ਗਿਆਨ ਦੇ ਪਿੱਛੇ ਇੱਦਾਂ ਮਰਿਆ ਨਹੀਂ ਜਾਂਦਾ, ਜ਼ਿੰਦਗੀ ਜਿਉਣੀ ਪੈਂਦੀ ਆ। ਮਾਂ ਹੌਸਲੇ ਦੇ ਵਿੱਚ ਹੋ ਗਈ। ਸੋ ਇੱਕ ਵਾਰ ਹੀ ਸੇਵਾ ਕਰਨ ਦਾ ਮੌਕਾ ਮਿਲਿਆ ਸੀ ਮਨਜੀਤ ਉਹਨੂੰ, ਖੁੰਝਾ ਗਿਆ ਖਿੱਝ ਕੇ, ਅੱਜ ਉਹਨੂੰ ਬੀਤਿਆ ਵਕਤ ਯਾਦ ਆ ਰਿਹਾ ਸੀ। ਉਹਨੇ ਕਿਹਾ ਮਾਤਾ ਮੈਂ ਤੇਰੇ ਨਾਲ ਇੰਨਾ ਕੁਝ ਕੀਤਾ, ਮੈਂ ਤੇਰੇ ਨਾਲ ਪਿਆਰ ਨਾਲ ਨਹੀਂ ਬੋਲਿਆ ਉਹਨਾਂ ਦਿਨਾਂ ਦੇ ਵਿੱਚ, ਮੈਂ ਤੇਰੀ ਸੰਭਾਲ ਕਰ ਸਕਦਾ ਸੀ, ਮੈਂ ਤੇਰੇ ਨਾਲ ਆ ਕੇ ਪੈ ਸਕਦਾ ਸੀ, ਮੈਨੂੰ ਮਾਫ਼ ਕਰ ਦੇ ਮਾਤਾ, ਮੈਨੂੰ ਮਾਫ਼ ਕਰ ਦੇ, ਤੂੰ ਆਹ ਬਿਮਾਰੀ ਤੈਨੂੰ ਚਿੰਬੜ ਸਕਦੀ, ਤੂੰ ਮੈਨੂੰ ਗੋਦੀ 'ਚ ਲਈ ਪਈ ਹੈ, ਮੇਰਾ ਸਿਰ ਪਰੋਸ ਰਹੀ ਹੈ, ਮੇਰੀ ਵਾਈਫ ਨਹੀਂ ਮੇਰੇ ਕੋਲ ਆਉਂਦੀ, ਉਹ ਦੂਰੋਂ ਹਾਲ ਪੁੱਛ ਕੇ ਚਲੀ ਜਾਂਦੀ ਹੈ, ਮੇਰੇ ਬੱਚੇ ਦਰਵਾਜ਼ੇ 'ਤੇ ਕਮਰੇ ਦੇ ਦਰਵਾਜ਼ੇ 'ਤੇ ਖੜ੍ਹ ਕੇ ਮੇਰਾ ਹਾਲ ਚਾਲ ਪੁੱਛ ਲੈਂਦੇ ਨੇ, ਅਤੇ ਡਾਕਟਰ ਮਨਾ ਕਰਦੇ ਨੇ, ਮੈਂ ਵੀ ਤੈਨੂੰ 100 ਵਾਰ ਕਿਹਾ ਕੋਵਿਡ ਵਾਲੇ ਕੋਲ ਨਹੀਂ ਆਈਦਾ ਹੁੰਦਾ, ਨਾ ਤੈਨੂੰ ਬਿਮਾਰੀ ਲੱਗ ਸਕਦੀ ਹੈ। ਕਹਿੰਦੀ ਪੁੱਤ ਮੇਰੇ ਪੁੱਤ ਕੋਲ ਜੇ ਬਿਮਾਰੀ ਆਈ ਹੈ ਤਾਂ ਮੈਂ ਬਿਮਾਰੀ ਤੋਂ ਕਿਉਂ ਭੱਜਾਂ, ਆਪਾਂ ਦੋਵੇਂ ਰਲ ਕੇ ਇਸ ਬਿਮਾਰੀ ਨੂੰ ਭਜਾਵਾਂਗੇ। ਕਹਿੰਦਾ ਮਾਤਾ ਤੂੰ ਬਜ਼ੁਰਗ ਹੈ, ਇਹ ਤੈਨੂੰ ਹੋ ਗਿਆ, ਤੇਰੀ ਜਾਨ ਲੈ ਸਕਦਾ। ਕਹਿੰਦੀ ਮੇਰੀ ਜਾਨ ਦੇ ਵਿੱਚ ਬੜਿਆ ਪਿਆ, ਇਹ ਕੋਵਿਡ ਮੇਰੀ ਜਾਨ ਦੇ ਵਿੱਚ ਬੜਿਆ ਪਿਆ, ਜੇ ਮੇਰੀ ਜਾਨ ਹੁਣ ਲੈ ਲਏ, ਤੇਰੀ ਜਾਨ ਦਾ ਛੁਟਕਾਰਾ ਹੋ ਜਾਏ ਤਾਂ ਪੁੱਤ ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ, ਪਰ ਨਾ ਇਹ ਕੋਵਿਡ ਕੋਵਿਡ ਜੇ ਆਪਣੀ ਜਾਨ ਨਹੀਂ ਲੈ ਸਕਦਾ, ਆਪਾਂ ਦੋਨੇ ਰਲ ਕੇ ਲੜਾਂਗੇ ਮੇਰਾ ਬੱਚਾ, ਐਡੀ ਕੀ ਗੱਲ ਹੋ ਗਈ। ਮਾਂ ਨੇ ਇੰਨੇ ਹੌਸਲੇ ਨਾਲ ਉਹਦੀਆਂ ਗੱਲਾਂ 'ਤੇ ਹੱਥ ਰੱਖੇ, ਭੁੱਬੀ ਰੋ ਪਿਆ, ਭੁੱਬੀ ਰੋ ਪਿਆ ਮਨਜੀਤ, ਮਾਂ ਦੀਆਂ ਬਾਹਾਂ ਦੇ ਵਿੱਚ ਉੱਛਣ ਵਾਲਾ ਹੋ ਗਿਆ। ਮਾਂ ਨੇ ਉਹਨੂੰ ਘੁੱਟ ਕੇ ਜੱਫੀ ਪਾਈ, ਕਹਿੰਦੀ ਪੁੱਤ ਬੀਤੇ ਵਕਤਾਂ ਨੂੰ ਯਾਦ ਕਰਕੇ ਨਹੀਂ ਰੋਈਦਾ, ਆਉਣ ਵਾਲੇ ਵਕਤਾਂ ਨੂੰ ਯਾਦ ਕਰਕੇ ਹੱਸੀਦਾ। ਜਦੋਂ ਤੂੰ ਪੈਦਾ ਹੋਣਾ ਸੀ ਨਾ, ਜਦੋਂ ਤੂੰ ਮੇਰੇ ਢਿੱਡ 'ਚ ਸੀ 9 ਮਹੀਨੇ, ਬੜੀ ਤਕਲੀਫ ਹੁੰਦੀ, ਪਰ ਮੈਂ ਆਉਣ ਵਾਲੇ ਜਗਤ ਨੂੰ ਯਾਦ ਕਰਦੀ, ਵੀ ਗੁੱਡੀ ਹੋਵੇ ਜਾਂ ਗੁੱਡਾ ਹੋਵੇ, ਜੋ ਵੀ ਬਾਹਰ ਆਊਗਾ ਮੈਂ ਇਹਦੇ ਨਾਲ ਹੱਸਿਆ ਕਰੂੰਗੀ, ਮੈਂ ਇਹਦੇ ਨਾਲ ਖੇਡਿਆ ਕਰੂੰਗੀ। ਉਹ ਤਕਲੀਫ ਵੱਡੀ ਤਕਲੀਫ ਸੀ ਪੁੱਤ, ਇਹ ਤਕਲੀਫ ਕਿਹੜੀ ਤਕਲੀਫ ਆ, ਇਹ ਤਾਂ ਨਿੱਕੀ ਜਿਹੀ ਤਕਲੀਫ ਆ, ਮੈਂ ਤੈਨੂੰ 9 ਮਹੀਨੇ ਢਿੱਡ 'ਚ ਰੱਖਿਆ ਹੈ, ਜਦੋਂ ਮੈਂ ਤੈਨੂੰ ਉੱਥੇ ਸਾਂਭ ਸਕਦੀ ਹਾਂ ਤਾਂ ਮੇਰੇ ਸਾਹਮਣੇ ਬੈੱਡ ਦੇ ਉੱਤੇ ਪਿਆ, ਜਦੋਂ ਤੂੰ ਮੈਨੂੰ ਦਿੰਦਾ ਦੇਖਦਾ ਉਦੋਂ ਮੈਂ ਤੈਨੂੰ ਇਕੱਲੇ ਨੂੰ ਕਿਵੇਂ ਛੱਡ ਸਕਦੀ ਹਾਂ। ਮਨਜੀਤ ਨੇ ਆਪਣੀ ਮਾਂ ਵੱਲ ਦੇਖਿਆ, ਕਹਿੰਦਾ ਮਾਂ ਮੈਂ 9 ਮਹੀਨੇ ਤੂੰ ਮੈਨੂੰ ਕੁੱਖ 'ਚ ਰੱਖਿਆ, ਮੈਂ ਤਾਂ ਇਹਦਾ ਮੁੱਲ ਹੀ ਨਹੀਂ ਮੋੜਿਆ। ਕਹਿੰਦੀ ਕਮਲਿਆ ਇਹ ਗਾਹਾਂ ਤੇਰੀ ਬੇਸਮੈਂਟ ਹੈ, ਹੈਂ ਇਹ ਤੇਰੀ ਬੇਸਮੈਂਟ ਹੈ ਜਿਹਦਾ ਤੂੰ ਕਿਰਾਇਆ ਮੋੜ ਨੂੰ ਫਿਰਦਾ, ਇਹ ਮਾਂ ਦੀ ਕੁੱਖ ਹੈ, ਮਾਂ ਦੀ ਕੁੱਖ ਬੇਸਮੈਂਟ ਨਹੀਂ ਹੁੰਦੀ, ਉਹਦੇ ਮੁੱਲ ਨਹੀਂ ਮੋੜੇ ਜਾਂਦੇ ਹੁੰਦੇ, ਇਹ ਤਾਂ ਮੋਹ ਪਿਆਰ ਦੇ ਨਾਲ ਯਾਦ ਕਰ ਲਿਆ ਕਰ, ਜੱਫੀ ਪਾ ਲਿਆ ਕਰ, ਪਿਆਰ ਕਰ ਲਿਆ ਕਰ, ਇੰਨਾ ਹੀ ਮੇਰੇ ਲਈ ਬਹੁਤ ਹੈ। ਮਾਂ ਨੇ ਤਾਂ ਸਹਿਜ ਸੁਭਾਅ ਗੱਲ ਕਹੀ ਸੀ, ਪਰ ਮਨਜੀਤ ਦੇ ਦਿਮਾਗ ਵਿੱਚ ਖੜ ਗਈ। ਮਨਜੀਤ ਨੇ ਜਦੋਂ ਉਸਦੇ ਮਾਂ ਬਾਪ 5 ਸਾਲ ਪਹਿਲਾਂ ਉਹਨਾਂ ਕੋਲ ਆਏ ਸੀ ਤਾਂ ਕਿਹਾ ਸੀ, ਕਹਿੰਦਾ ਮਾਤਾ ਤੁਹਾਡੇ ਦੋਨਾਂ ਲਈ ਮੈਂ ਬੇਸਮੈਂਟ ਖਾਲੀ ਕੀਤੀ ਹੈ, ਹੈਂ ਅਤੇ ਬਾਪੂ ਜਾਂਦਾ ਨਹੀਂ ਕੰਮ 'ਤੇ, ਬਾਪੂ ਨੂੰ ਸਮਝਾ ਦੇ ਵੀ ਇਸ ਬੇਸਮੈਂਟ ਦਾ ਮੈਨੂੰ $950 ਕਿਰਾਇਆ ਆਉਂਦਾ ਸੀ, ਅਤੇ ਬਾਪੂ ਜੇ ਕੰਮ 'ਤੇ ਨਹੀਂ ਜਾਊਗਾ ਤਾਂ ਫਿਰ ਦੋਨੇ ਜਾਣੇ ਉੱਪਰਲੇ ਕਮਰੇ ਦੇ ਵਿੱਚ ਆ ਜਾਇਓ, ਉੱਥੇ ਰਹੋ, ਅਤੇ ਮੈਂ ਤੁਹਾਡੇ ਨਾਲ ਪੈਣਾ ਨਹੀਂ, ਮੇਰੀ ਘਰ ਵਾਲੀ ਨੇ ਤੁਹਾਡੇ ਕੋਲ ਰਹਿਣਾ ਨਹੀਂ, ਸੋ ਜੇ ਬੇਸਮੈਂਟ 'ਚ ਰਹਿੰਦੇ ਹੋ ਤਾਂ ਮੇਰੇ ਬਾਪੂ ਨੂੰ ਕਹੀਂ ਵੀ ਕੰਮ ਕਰ ਲਿਆ ਕਰੇ। ਅਤੇ ਬਾਪੂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ, ਸਿਹਤ ਉਹਦੀ ਇਜਾਜ਼ਤ ਨਹੀਂ ਦਿੰਦੀ ਸੀ, ਅਤੇ ਬੇਸਮੈਂਟ ਦਾ ਕਿਰਾਇਆ ਮੋੜਨ ਦੇ ਚੱਕਰ ਦੇ ਵਿੱਚ ਬਾਪੂ ਇਸ ਜਹਾਨ ਤੋਂ ਕੂਚ ਕਰਕੇ ਅਸੀਂ ਸਿਹਤ ਡਾਊਨ ਹੋਣ ਲੱਗ ਗਈ ਸੀ। ਮਾਂ ਨੇ ਸਹਿਸਵਾ ਕਹੀ, ਪਰ ਮਨਜੀਤ ਦੇ ਅੰਦਰ ਉੱਤਰ ਗਈ ਕਿ ਜੇ ਬੇਸਮੈਂਟ ਦਾ ਕਿਰਾਇਆ ਮੇਰੇ ਲਈ ਇੰਨਾ ਬਖੇੜਾ ਖੜ੍ਹਾ ਕਰ ਸਕਦਾ ਤਾਂ ਮਾਂ ਦੀ ਕੁੱਖ ਜੇ 9 ਮਹੀਨੇ ਦੀ ਬੇਸਮੈਂਟ ਹੁੰਦੀ ਤਾਂ ਮੈਨੂੰ ਕਿੰਨਾ ਕੀਮਤੀ ਕਿਰਾਇਆ ਉਤਾਰਨਾ ਪੈਂਦਾ। ਸੋ ਮਾਂ ਦੀ ਕੁੱਖ ਹੈ ਬੇਸਮੈਂਟ ਨਹੀਂ।